की तुसीं कोई अपने घर च कोई फंक्शन पार्टी करन दी प्लानिंग ते नहीं कर रहे? जे कर रहे हो तो प्लीज डीजे डूजे वाले नूं नहीं बुलाना, डीजे वाले नूं नहीं बुलाना, अपने पंजाबी सभ्याचारक वाले अपने कोल ग्रुप है उन्हां नूं बुलाना, क्योंकि वो बेचारे बहुत अपनी रोटी रोजी रोटी लई बहुत मेहनत कर रहे हैं, कुड़ियां कुड़ियां बहुत मेहनत कर रही अपने परिवारां नूं पाल रही हैं, है ना, ते वो सारा कुछ अपने सिर ते कर रही हैं, इन्नी मेहनती कुड़ियां ने और अपने पंजाबी कल्चर नाल जुड़िया हुई, अपने पंजाबी कल्चर नूं प्रमोट कर रही अपने भंगड़े नूं, ते ऐ वो टीम है, तुसीं एक वारी देख लियो ते जरूर करवानी है बुक आ जी। दसो तुसीं हुण किन्ने किन्ने आ बुक करवानी है पार्टी? और लख दी लानत है यार, कहंदे आ ना एक मछी सारे तलाब नूं गंदा कर दिंदी है, ए वो मछियां ने गंदियां, कुछ कुछ कुतियां जनानियां कुछ कुड़ियां विच हैगियां गंदियां जिहड़ियां सारिआं नूं बदनाम कर दिंदियां गंद पा दिंदियां। अच्छा उदां पंजाब च गोली बैन है, जिहड़ा मतलब हथियार प्रमोट करना बैन है, इहनां नूं कोई बैन नहीं है ना, उत्ते इह विआह च आणगियां गोलियां चलाणगियां उह वी ऐ लिखो पंजाबी सभ्याचारक भंगड़ा ग्रुप लख दी लानत ही होई यार एहोजियां ते जिन्हें गंद पाना ना जिन्हें गंद पाना होंदा वह कपड़िया च भी पा जांदी है उन्हूं कोई मतलब नहीं हुंदा थोड़े कपड़े पा के मैं गंद पावां आ वेखो हुण दी कुछ ते कुतिए शर्म कर ला भंगड़ा पाण आई दी हां ਇਹ ਭੈਣ ਜੋ ਇਹੋ ਜਿਹੇ ਨੂੰ ਬੁਲਾਉਣ ਨਾਲੋਂ ਤੇ ਚੰਗਾ ਸੀ ਉਦਾਂ ਹੀ ਕੋਈ 5-7 ਹਜ਼ਾਰ ਰੁਪਇਆ ਖਰਚ ਕੇ ਤੇ ਕੋਈ ਇੱਕ ਵੈਸੇ GB ਰੋਡ ਤੋਂ ਬੁਲਾ ਲਓ ਤੁਸੀਂ ਪੂਰੀ ਰਾਤ ਭੰਗੜਾ ਵੀ ਪਾਉਣਾ ਸੀ ਉਹਨੇ ਉਹ ਵੀ ਬਿਨਾਂ ਕੱਪੜੇ ਪਾਏ ਆਹ ਭੈਣ ਜੋ ਪ੍ਰਮੋਟ ਕਰ ਰਹੇ ਵੇਖੋ ਆਪਣੇ ਪੰਜਾਬੀ ਸੱਭਿਆਚਾਰਕ ਭੰਗੜੇ ਗਰੁੱਪ ਨੂੰ ਹੈ ਇਹ ਕਿਹੜਾ ਭੰਗੜਾ ਹੋਇਆ ਤੇ ਜਿਹੜੇ ਪਿੱਛੇ ਵਿਚਾਰੇ ਉਹ ਵੀ ਤੇ ਆਏ ਦੇ ਹੀ ਹੈ ਨਾ ਰੋਜੀ ਰੋਟੀ ਲਈ ਪਿੱਛੇ ਮੁੰਡੇ ਵੀ ਤੇ ਆਏ ਦੇ ਹੀ ਹੈ ਉਹ ਨਹੀਂ ਲੱਗੇ ਦੇ ਕਰਨਾ ਉਹ ਨਹੀਂ ਭੰਗੜਾ ਉਹ ਪਾਉਂਦੇ ਤੁਹਾਨੂੰ ਕੁਛ ਜ਼ਿਆਦਾ ਹੀ ਰੱਬ ਨੇ ਦੇ ਦਿੱਤਾ ਭੈਣ ਚੋ ਗੰਦ ਪਾਇਆ ਦਾ ਯਾਰ ਵੇਖੋ ਭੈਣ ਚੋ ਮੈਂ ਇੱਕੋ ਹੀ ਰਿਕੁਐਸਟ ਕਰਾਂਗਾ ਵੀ ਇਹੋ ਜਿਹਿਆਂ ਨੂੰ ਦੁਬਾਰਾ ਮੇਰੇ ਵੀਰ ਜਿਹੜਾ ਵੀਡੀਓ ਵੇਖ ਰਿਹਾ ਨਾ ਇਹੋ ਜਿਹਿਆਂ ਨੂੰ ਬਿਲਕੁਲ ਨਹੀਂ ਬੁਲਾਇਓ ਬਿਲਕੁਲ ਨਹੀਂ ਬੁਲਾਉਣ ਦੀ ਲੋੜ ਘਰ ਚ ਯਾਰ ਆਪਣੇ ਫੈਮਲੀਆਂ ਹੁੰਦੀਆਂ ਰਿਸ਼ਤੇਦਾਰ ਹੁੰਦੇ ਆ ਕਈ ਸਾਲਾਂ ਬਾਅਦ ਕਿਤੇ ਇਕੱਠੇ ਹੁੰਦੇ ਆ ਸਾਹਮਣੇ ਬੈਠੇ ਆ ਸਾਰੇ ਇਕੱਠੇ ਹੱਸ ਖੇਡ ਰਹੇ ਆਪਣੇ ਪਰਿਵਾਰਾਂ 'ਚ ਤੇ ਆਹ ਸਾਹਮਣੇ ਵੇਖੋ ਵੇਖਿਓ ਜਿਹੜਾ ਭੰਗੜਾ ਪੈਣ ਡਿਆ ਓਹੋ ਅੱਛਾ ਇੱਕ ਗੱਲ ਸੋਚਣ ਵਾਲੀ ਹੈ ਵੈਸੇ ਵੀ ਪੰਜਾਬੀ ਭੰਗੜਾ ਕੁਛ ਜਿਹੜੇ ਇਹੋ ਜਿਹੇ ਕੁੜੀਆਂ ਮੁੰਡੇ ਆ ਜਿਹੜੇ ਕਿ ਆਪਣੇ ਪੰਜਾਬ ਦਾ ਜਿਹੜਾ ਪੰਜਾਬੀ ਭੰਗੜਾ ਬਾਹਰਲੇ ਮੁਲਕਾਂ ਤੱਕ ਜਾ ਕੇ ਪ੍ਰਮੋਟ ਕਰ ਰਹੇ ਆ ਉੱਥੇ ਲੋਕ ਆਪਣੇ ਨਾ ਉਹਨਾਂ ਦੀ ਸ਼ਾਨ ਵੱਧ ਰਹੀ ਹੈ ਲੋਕਾਂ ਦੀ ਉਹਨਾਂ ਦੀ ਇੱਜ਼ਤ ਬਣਾਉਂਦੇ ਆਪਣੀ ਉਹ अपनी भी अपने माँ प्यो की भी अपने पिछे पंजाब की भी वाकई यार पंजाबी भंगड़ा भी कोई एक मतलब कोई एक नाम है ना और पंजाब च रह के जड़िया कुछ गंदियां कुछ एहोजियां कुतियां जड़िया अपने पंजाब च रह के पंजाबी कल्चर नूं बदनाम कर रही हैं और मेरी हाथ जोड़ के बेनती है कि एहोजे लोकां नूं बिल्कुल बंद करो वेखना जेड़े एह जे गंद पा रहे हैं इन्हों की वजह करके वैसे बदनाम तो दूजे भी हो रहे हैं जेडे चंगे है पर एहोजे ग्रुप नूं बिल्कुल नहीं बुलाना जां बुलाना है तो पहला गल कर लेनी है भी एहोजी हरकत की जे गोली गाली चलाई बुंड थानी तो बंदूक तोड़नी आप उत्थे गल करनी भैन की जितों की गोली चली है ना वो आप तोड़नी है जो आप साफ करनी है वह बंदूक उन्हों की कुछ तो शर्म करो यार अपने पंजाबी कल्चर नूं तुसीं क्यों भैन चो लानत है इहो जिहियां कुड़ियां ते जिहड़ियां इहो जिहे गंद घोलदियां लानत ओह वी लख दी लानत तेरे मुंह ते और जिन्हें गंद पाना है जिन्हें गंद घोलना है उन्हें सलवार कमीज पा के भी गंद पा देना ऐ देख लो भाई जी वेलना ते नहीं हैगा मुंगला हैगा ही ओ ਕੀ ਹੋ ਰਿਹਾ
ਵੀ ਬੰਦਾ ਨੂੰ ਪੁੱਛੇ ਵੀ ਇਹ ਜਿਹੜੀ ਤੂੰ ਪਾ ਕੇ ਨੱਚ ਰਹੀ ਹੈ ਇਹ ਸੂਟ ਦੇ ਨਾਂ ਦਾ ਹੀ ਹੈ, ਚੁੰਨੀ ਲਈ ਦੀ ਆ ਪਰ ਉਹਦਾ ਫਾਇਦਾ ਕੋਈ ਨਹੀਂ, ਸੂਟ ਪਾਏ ਦਾ ਪਰ ਉਹਦਾ ਫਾਇਦਾ ਕੋਈ ਨਹੀਂ, ਉਹਦੇ ਨਾਲ ਚੰਗਾ ਤੂੰ ਲਾ ਦੇ ਸਮਾਨ ਤੇ ਤੇਰਾ ਬਾਹਰ ਨਿਕਲ ਜਾ ਸਾਰੇ। ਤੂੰ ਕੀ ਮਤਲਬ ਦੱਸਣਾ ਚਾਹੁੰਦੀ ਹੈ ਵੀ ਮੈਂ ਮਤਲਬ ਇੱਕ ਖਾਨਦਾਨੀ ਵੀ ਹਾਂ, ਚੰਗੇ ਘਰ ਤੋਂ ਵੀ ਹਾਂ, ਕੱਪੜੇ ਸਲਵਾਰ ਕਮੀਜ਼ ਵੀ ਪੂਰੀ ਪਾਈ ਦੀ ਆ, ਮੈਂ ਗੰਦ ਵੀ ਨਹੀਂ ਪਾ ਰਹੀ, ਮੈਂ ਸਮਾਨ ਵੀ ਨਹੀਂ ਦਿਖਾ ਰਹੀ, ਤੇ ਲਾਈਕ ਕਰੋ ਤੇ ਫੋਲੋ ਕਰੋ। ਮਤਲਬ ਉਹੋ ਜਿਹੇ ਵੇਖੋ ਉਹਨਾਂ ਦੇ ਕੰਜਰ ਮਾਂ ਪਿਓ ਨੇ ਜਿਹੜੇ ਆਪਣੀ ਧੀ ਦੀਆਂ ਵੀਡੀਓ ਵੀ ਵੇਖਦੇ ਹੋਣਗੇ, ਇਹਨਾਂ ਦੇ ਮਤਲਬ ਹੁੰਦਾ ਨਹੀਂ ਵੀ ਕਿਸੇ ਨੂੰ ਪਤਾ ਨਹੀਂ, ਔਰ ਲਾਈਕ ਵੀ ਕਰਦਾ ਹੋਏਗਾ, ਪਿਓ ਵੀ ਲਾਈਕ ਕਰਦਾ ਹੋਣਾ, ਮਾਂ ਵੀ, ਸ਼ੇਅਰ ਵੀ ਕਰਦੇ ਹੋਣੇ, ਅੱਗੇ ਕਹਿੰਦੇ ਵੀ ਹੋਣਾ ਵੀ ਫੋਲੋ ਵੀ ਕਰੋ ਤੇ ਲਾਈਕ ਵੀ ਕਰੋ, ਮੇਰੀ ਧੀ ਨੂੰ ਸਲਵਾਰ ਕਮੀਜ਼ ਚ ਨਚਣਦੀ ਹੈ, ਕੋਈ ਗੰਦ ਨਹੀਂ ਪਾ ਰਹੀ। ਲੱਖ ਦੀ ਲਾਣਤ ਹੈ ਯਾਰ, ਭੈਣ ਚੋ ਵਿਊਜ਼ ਲਈ, ਇੱਕ ਪੈਸਿਆਂ ਲਈ, ਇੱਕ ਫੇਮਸ ਹੋਣ ਲਈ ਕੁਛ ਵੀ ਕਰਨ ਦੇ ਆ ਲੋਕ, ਕੁਛ ਵੀ, ਕੋਈ ਸ਼ਰਮ ਨਹੀਂ ਹੈ ਵੀ ਭੈਣ ਚੋ ਆਪਣੇ ਖਾਨਦਾਨ ਦੀ ਸ਼ਰਮ ਕਰ ਲਓ, ਆਪਣੇ ਭਰਾਵਾਂ ਦੀ ਸ਼ਰਮ ਕਰ ਲਓ, ਆਪਣੇ ਮਾਂ ਨਾ, ਮਤਲਬ ਹੀ ਕੀ ਆ, ਫੇਮਸ ਹੋਣਾ ਕੁਛ ਵੀ ਕਰਨਾ ਪਏਗਾ ਕਰਾਂਗੀ। ਲੱਖ ਦੀ ਲਾਣਤ ਭੈਣ ਜੀ, ਔਰ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੀ ਆ ਵੀਡੀਓ ਪੂਰੀ ਦੇਖੀ ਹੈ, ਔਰ ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ, ਗੰਦ ਤੋਂ ਥੋੜ੍ਹਾ ਦੂਰ ਰੱਖੋ, ਇਹ ਨਾ ਹੋਏ ਕਿ ਬਾਅਦ 'ਚੋਂ ਆਪਣੇ ਰਿਸ਼ਤੇਦਾਰਾਂ ਦੇ ਵਿੱਚੋਂ ਕੋਈ ਇਹੋ ਜਿਹੀਆਂ ਕੁੜੀਆਂ ਬਾਅਦ 'ਚੋਂ ਇਹੋ ਜਿਹੀਆਂ ਵੀਡੀਓ ਬਣਾਉਣ ਲੱਗ ਪੈਣ, ਅਤੇ ਬਾਅਦ 'ਚੋਂ ਫਿਰ ਲੋਕ ਸ਼ੇਅਰ ਕਰਨ, ਜਦੋਂ ਤੁਹਾਡੇ ਤੱਕ ਪਹੁੰਚੇ ਤਾਂ ਉਦੋਂ ਤੁਸੀਂ ਬਸ ਸੋਚੋ ਵੀ ਇਹ ਬਹੁਤ ਮਾੜਾ ਹੋ ਗਿਆ, ਫਿਰ ਬੇਇੱਜ਼ਤੀ ਮਹਿਸੂਸ ਹੋਏ, ਉਹਨਾਂ ਚੰਗਾ ਪਹਿਲਾਂ ਹੀ ਇਹੋ ਜਿਹਾ ਮਤਲਬ ਧਿਆਨ ਰੱਖੋ ਆਪਣੇ ਬੱਚਿਆਂ 'ਤੇ, ਆਪਣੀਆਂ ਧੀਆਂ 'ਤੇ, ਇਹ ਜੋ ਇਸ ਵੇਲੇ ਗੰਦ ਪੈ ਰਿਹਾ ਫੇਮਸ ਹੋਣ ਲਈ, ਬਸ ਸਾਰਿਆਂ ਦੇ ਇੱਕੋ ਹੀ ਦਿਮਾਗ 'ਚ ਬਸ ਇੱਕੋ ਹੀ ਗੱਲ ਵੜੀ ਦੀ ਆ ਵੀ ਫੇਮਸ ਹੋਣਾ ਆ, ਉਹ ਕਾਪੀ ਕਰ ਰਹੇ ਆ ਛੋਟੀਆਂ ਕੁੜੀਆਂ ਵੱਡੀਆਂ ਕੁੜੀਆਂ ਨੂੰ, ਅਤੇ ਪਲੀਜ਼ ਆਪਣੇ ਬੱਚਿਆਂ 'ਤੇ ਧਿਆਨ ਰੱਖੋ, ਇਹ ਗੰਦ ਤੋਂ ਦੂਰ ਰੱਖੋ, ਆਪਣੇ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਦਿਖਾਇਆ ਕਰੋ। ਮੈਂ ਨਹੀਂ ਕਹਿੰਦਾ ਮੇਰੀ ਵੀਡੀਓ ਦਿਖਾਓ ਜਾਂ ਮੈਂ ਕੁਛ ਚੰਗਾ, ਮਤਲਬ ਮੈਂ ਇੰਨੇ ਯੋਗਾ ਨਹੀਂ ਹੈਗਾ ਜੀ, ਪਰ ਬਹੁਤ ਵਧੀਆ ਵਧੀਆ ਵੀਡੀਓ ਵੀ ਆਉਂਦੀਆਂ ਆ ਜਿਹੜੇ ਵਧੀਆ ਬੰਦੇ, ਗੁਰਬਾਣੀ ਸਿਖਾਓ ਸਵੇਰੇ, ਗੁਰਬਾਣੀ ਘਰ 'ਚ ਲਾਇਆ ਕਰੋ, ਉਹਨਾਂ ਨੂੰ ਕੋਈ ਚੰਗੀ ਚੀਜ਼ ਸੁਣਨ ਨੂੰ ਮਿਲੇ, ਉਹਨਾਂ ਨੂੰ ਦੱਸਿਆ ਕਰੋ ਆਪਣੇ ਇਤਿਹਾਸ ਬਾਰੇ। ਪਰ ਇਹ ਚੀਜ਼ਾਂ ਮੈਨੂੰ ਪਤਾ ਵੀ ਨਹੀਂ ਲੋਕ ਵੇਖਦੇ ਅੱਜ ਕੱਲ੍ਹ, ਔਰ ਨਾ ਹੀ ਆ ਮੇਰੀ ਵੀਡੀਓ ਵੇਖਣੀ ਹੈ ਜ਼ਿਆਦਾਤਰ ਲੋਕਾਂ ਨੇ, ਕਿਉਂਕਿ ਇਹਦੇ ਵਿੱਚ ਵੀ ਬਸ ਇਹੋ ਹੀ ਆ ਵੀ ਫਨ ਨਹੀਂ ਹੈਗਾ ਜ਼ਿਆਦਾ, ਗੰਦ ਨਹੀਂ ਹੈਗਾ ਜ਼ਿਆਦਾ, ਅਤੇ ਗਾਲਾਂ ਨਿਕਲੀਆਂ ਹੋਣ ਫਿਰ ਮਜ਼ਾ ਆਉਂਦਾ, ਲੋਕ ਹੱਸਦੇ ਖੁਸ਼ ਹੁੰਦੇ ਆ। ਪਰ ਚਲੋ, ਬਾਕੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੀ ਵੀਡੀਓ ਵੇਖੀ, ਜਿਹੜੇ ਮੈਨੂੰ ਫੋਲੋ ਕਰਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।